जी दोस्तों ਜਿਹੜੇ ਤੁਸੀਂ ਕੈਂਡਲਸ ਲਾਈਟਸ ਇਹ ਸਭ ਕੁਝ ਦੇਖ ਕੇ ਸਮਝ ਤਾਂ ਗਏ ਹੋਗੇ। ਆਪਾਂ ਅੱਜ ਕੀ ਕਰ ਰਹੇ ਹਾਂ ਕਿ ਜਦੋਂ ਤੁਸੀਂ ਦੇਖ ਰਹੇ ਹੋ ਤੁਸੀਂ ਕੋਈ ਵੀ ਜਦੋਂ ਹੁਣ ਮੇਰੇ ਕੋਲ 2 ਬੋਟਲ ਸੀਗੀਆਂ ਮੈਂ ਇਹਦੇ ਵਿੱਚ ਫੈਰੀਲਾਈਟ ਪਾ ਕੇ ਜਦੋਂ ਹੁਣ ਫੈਸਟੀਵਲ ਸੀਜ਼ਨ ਹੈ ਉਹਦੇ ਲਈ ਤਿਆਰੀਆਂ ਤੁਸੀਂ ਡੈਕੋਰੇਟ ਕਰ ਰਹੇ ਹੋ ਕੀਤਾ ਮੈਂ ਤੇ ਕੁਝ ਮੇਰੇ ਕੋਲ ਐਮਟੀ ਬੋਟਲਸ ਨੇ ਇਹਨਾਂ ਦੀ ਮਦਦ ਨਾਲ ਵੀ ਆਪਾਂ ਕੁਝ ਇਹਨਾਂ ਨੂੰ ਸਜਾਵਾਂਗੇ ਡੈਕੋਰੇਟ ਕਰਕੇ ਆਪਣਾ ਘਰ 'ਚ ਹੀ ਆਪਣੇ ਵਧੀਆ ਡੈਕੋਰੇਸ਼ਨ ਪੀਸ ਬਣਾ ਸਕਦੇ ਹਾਂ। ਇਹਦੇ ਲਈ ਕੁਝ ਵੀ ਡੈਕੋਰੇਸ਼ਨ ਲਈ ਗੋਟਾ ਕਿਨਾਰੀਜ਼ ਜਿੱਦਾਂ ਵੀ ਮਿਲਦੀਆਂ ਜਾਂ ਜਿੱਦਾਂ ਮੈਂ ਥੋੜੇ ਬਹੁਤ ਇੱਦਾਂ ਰੱਸੀ ਲਈ ਹੈ ਇਹ ਵੀ ਯੂਜ਼ ਕਰ ਸਕਦੇ ਹਾਂ ਆਪਾਂ। ਤੇ ਇੱਕ ਆਪਾਂ ਹੋਰ ਕਰ ਸਕਦੇ ਹਾਂ पेंट्स करके इन्होंने पेंट स्टेंसिल्स भी कर सकते हैं पेंट ना स्प्रे पेंट कर लो या एक्रेलिक कलर्स ला लो। मैं स्प्रे पेंट करने की यूज़ कर सोच रहे हैं। तो एक चीज़ और मैं दिखाना जो आप पहला मैं लेके आया तो अपना वॉकिंग करने गया सीगा तो हाँ या तो मैं ये वाला साइड यूज़ करांगे या ये वाला देखते हैं कितना वधिया लगता है। किसी भी एक तो आप भी लगा के देखांगे ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਅੱਜ ਦਾ ਪ੍ਰੋਜੈਕਟ। ਤੇ ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਈਜ਼ੀ ਵੇ ਕਰਦੇ ਹਾਂ ਕਿਉਂਕਿ ਟੂ ਮਚ ਸਟਫ ਹੈਗਾ। ਆਪਾਂ ਇੱਦਾਂ ਡੈਕੋਰੇਟ ਦੇ ਜਿੱਦਾਂ ਬਿੰਦੀਆਂ ਹੁੰਦੀਆਂ ਆਪਾਂ ਕਹਿ ਸਕਦੇ ਹਾਂ पर ये बिंदियां नहीं है पर तुसी आर्ट एंड क्राफ्ट की शॉप तो जाके कितों भी इदा ले सकते हो। ये सिंपल आप पेस्ट करांगे। तुसी कैंडल्स कोई भी लगा सकते हो ज़्यादा मेरे कोई बैटरी ऑपरेटेड है ये खराब हो गई सेल वीक हो गया था इदा आप यूज़ कर सकते हैं नहीं तो ज़्यादा जी अपने नॉर्मल ਆਪਾਂ ਇਹ ਵਾਲੀਆਂ ਬਰਨ ਕਰ ਸਕਦੇ ਹਾਂ ਜਿਹੜੇ ਵੀ ਆਪਾਂ ਹੋਏ ਦੇ ਅੰਦਰ ਲਗਾ ਸਕਦੇ ਹਾਂ। ਤੇ ਇਹਨੂੰ ਫਿਲਹਾਲ ਸਾਈਡ ਤੇ ਕਰਦੇ ਹਾਂ ਤੇ ਇਹਦੇ ਲਈ ਮੈਂ ਚੂਜ਼ ਕਰ ਰਿਹਾ ਹਾਂ ਇਹ ਬੋਟਲ ਸਕੇਅਰ ਵਾਲੀ। बहुत सिंपल है ये वाला मेथड है ज़्यादा मेहनत नहीं करनी विद इन फ्यू सेकंड तुसी अपनी डेकोरेशन कर सकते हो। ਜੇ ਤੁਹਾਡੇ ਕੋਲ ਕੋਈ ਹੋਰ ਬੀਡਸ ਵਗੈਰਾ ਹੈਗੇ ਤੁਸੀਂ ਉਹ ਵੀ ਲਗਾ ਸਕਦੇ ਹੋ। ਇਹ ਵਾਲਾ ਮੈਥਡ ਤਾਂ ਬਹੁਤ ਹੀ ਈਜ਼ੀ ਹੈ। ਸਿਰਫ ਆਪਾਂ ਕੋਈ ਵੀ ਲੈ ਕੇ ਬਿੰਦੀਆਂ ਲੈ ਲਓ या तो कोई डेकोरेट बंदा देखो विद इन सेकंड्स दी बहुत अच्छा ही डेकोरेशन कर सकते हो।
ਉੱਤੇ ਆਪਾਂ ग्लू करना चाहो ग्लू कर सकते हो। मैं फिलहाल ऐसे लगा रहे हैं। देखो जी फर्स्ट क्लास साडा एक बॉटल तैयार हो गई। आप आज भी चाहता कैंडल लगाई है। ਆਪਾਂ ਹੁਣ ਜਿਹੜਾ ਇਹ ਬੋਟਲ ਤੇ ਮੈਂ ਸਪਰੇ ਪੇਂਟ ਕਰਕੇ ਟੈਕਸ ਸਟੈਂਸਲ ਦੀ ਮਦਦ ਨਾਲ ਆਪਾਂ ਇੱਥੇ ਡਿਜ਼ਾਈਨ ਬਣਾਵਾਂਗੇ। ਹੁਣ ਮੈਂ ਚੂਜ਼ ਕਰਾਂਗਾ ਜਾਂ ਇਹ ਵਾਲਾ ਜਾਂ ਇਹ ਵਾਲਾ, ਦੇਖਦੇ ਹਾਂ ਕਿਹੜਾ ਵਧੀਆ ਲੱਗਦਾ। मैं दूजे पासे वाला डिज़ाइन किया सीगा, हुण थोड़ा आइडिया चेंज करता। हुण मैं जो पिछले पासे एक साइड मैं दोनों ही स्टेंसिल यूज़ कर रहा हूँ। दूसरी साइड आप वाला स्टेंसिल यूज़ कर रहे हैं। इतने भी इदा ही असी हल्का स्प्रे कर देंगे। ਇਹ ਜਿਹੜਾ ਸਾਨੂੰ ਜਿਹੜੀ ਡਿਟੇਲਸ ਨਹੀਂ ਚਾਹੀਦੀਆਂ ਆਪਾਂ ਬਾਅਦ ਚ ਇਹਨੂੰ ਥਿਨਰ ਦੇ ਨਾਲ ਰਿਮੂਵ ਕਰ ਦਾਂਗੇ ਤੇ ਲੁੱਕ ਨਾਈਸ। ਹੁਣ ਆਪਾਂ ਇਹਨੂੰ ਥੋੜਾ ਜਿਹਾ ਹੋਰ ਡੈਕੋਰੇਟ ਕਰਾਂਗੇ। ਜਿਹੜੀ ਸਾਨੂੰ ਨਹੀਂ ਚਾਹੀਦਾ ਇਹਦੇ ਵਿੱਚੋਂ ਪੇਂਟ ਉਹ ਆਪਾਂ ਰਿਮੂਵ ਕਰ ਦਾਂਗੇ, ਬਾਕੀ ਥਿਨਰ ਦੀ ਮਦਦ ਨਾਲ ਤੇ ਕਲੀਨ ਕਰਕੇ ਫਿਰ ਆਪਾਂ ਇਹਨੂੰ ਡੈਕੋਰੇਟ ਕਰਦੇ ਹਾਂ। ਹਾਂਜੀ, ਆਪਾਂ ਇਹਦੇ ਨਾਲ ਆਪਾਂ ਟਰਪਨਟਾਈਨ ਲਿਆ, ਮੈਂ ਥਿਨਰ ਕਹਿ ਲਓ। ਇਹਦੇ ਨਾਲ ਆਪਾਂ ਜਿਹੜਾ ਆਪਾਂ ਨੂੰ ਨਹੀਂ ਚਾਹੀਦਾ ਇੱਥੇ ਪੇਂਟਸ, ਸਾਨੂੰ ਸਪੌਟਸ ਜਿਹੜੇ ਥੋੜ੍ਹੇ ਜਿਹੇ ਆਊਟ ਹੋ ਗਏ ਨੇ, ਪੇਂਟ ਜਿਹੜਾ ਕਿਤੇ ਹੋਰ ਲੱਗ ਗਿਆ ਆ ਸਟੈਂਸਲ ਦੇ ਸਿਵਾ, ਉਹ ਆਪਾਂ ਰਿਮੂਵ ਕਰ ਲਾਂਗੇ ਇੱਥੋਂ। ਇਹਦੀ ਮਦਦ ਨਾਲ ਮੈਂ ਕਾਟਨ ਬਰਡਸ ਲਈਏ, ਕਾਟਨ ਬਰਡਸ 'ਚ ਡਿਪ ਕਰਕੇ ਤੁਸੀਂ ਇਹਨੂੰ ਜਿੱਥੋਂ ਮੈਨੂੰ ਨਹੀਂ ਚਾਹੀਦਾ ਆ ਜਿਆਦਾ ਇੱਥੇ ਹੈਗਾ ਥੋੜਾ ਰੋਂਗ ਸਪੌਟ ਹੈਗੇ ਨਹੀਂ ਚਾਹੀਦੇ, ਇਹ ਆਪਾਂ कपड़ा लैके कॉटन बर्ड्स लैके ये मूव कर देंगे।
मैं कॉटन बर्ड्स भी लईਆਂ ਨਾਲ मैं कपड़े की मदद नाल जिथे जिथे सानू नहीं चाहिए उत्थों आप लगावांगे तो रिमूव कर देंगे, अपना क्लीन हो जाएगा। उसके बाद आप बाकी डेकोरेशन करांगे। तो कई बार स्प्रे पेंट करते समय क्योंकि स्टेंसिल के थ्रू दूसरे पासे चले जाता है पेंट, तो आप क्लीन कर सकते हैं। जे ठीक लग रहा तो लोड़ नहीं है क्लीन करने की। ये हैगा जे इन केस जब मैनू लग रहा कि इत्थे मैनू नहीं चाहिए सीगा, ओ रस्ट बहुत वधिया आया डिजाइनस। आप हुण इनू पेंट करते हैं, सॉरी पेंट कर लिया, तो आप हुण इनू थोड़ा जिहा होर डेकोरेशन करके अपने जो स्टैंड है उत्ते लगावांगे। ਆਪਾਂ ਇਹ ਵਾਲੀ ਕੈਂਡਲ ਬਣਾਈ ਸੀਗੀ ਸਟੈਂਡ ਕੈਂਡਲ ਕੁਛ ਵੀ ਕਹ ਲਓ, ਇਹ ਥੋੜਾ ਵੀਡੀਓ ਮਿਸ ਆਊਟ ਹੋ ਗਈ ਸਾਡੀ, ਥੋੜੀ ਜਿਹੀ ਗੜਬੜ ਹੋ ਗਈ, ਤਾਂ ਮੈਨੂੰ ਤੁਹਾਡਾ ਸਿਰਫ ਫਾਈਨਲ ਪ੍ਰੋਡਕਟ ਦਿਖਾ ਰਿਹਾ। ਇੱਦਾਂ ਮੈਂ ਇਹ ਪੇੜ ਦੀ ਬਾਕਸ ਲਗਾਈਆਂ ਸੀਗੀਆਂ, ਤੇ ਤੁਸੀਂ ਇੱਦਾਂ ਵੀ ਡੈਕੋਰੇਟ ਕਰ ਸਕਦੇ ਹੋ। ਹਾਂਜੀ, ਤੁਸੀਂ ਜਿੱਦਾਂ ਹੁਣ ਦੇਖ ਰਹੇ ਹੋ ਆਪਾਂ ਡੈਕੋਰੇਟ ਕੀਤਾ ਆ, ਤੇ ਇੱਦਾਂ ਤੁਸੀਂ ਆਪਣੇ ਕੈਂਡਲ ਸਟੈਂਡਸ ਆਪਣਾ ਡੈਕੋਰੇਟ ਕਰ ਸਕਦੇ ਹੋ। ਹੋਰ ਇੱਕ ਤਰੀਕਾ ਡੈਕੋਰੇਟ ਕਰ ਸਕਦੇ ਹੋ ਤੁਸੀਂ ਆਪਣੇ ਫੈਸਟੀਵਲ ਸੀਜ਼ਨ ਨੂੰ। ਜਿੱਦਾਂ ਮੇਰੇ ਕੋਲੇ ਇੱਕ ਭਾਂਡਾ ਸੀਗਾ, ਆਪਾਂ ਉਹ 'ਚ ਪਾਣੀ ਪਾ ਕੇ ਤੇ ਉਹ 'ਚ ਆਪਾਂ ਥੋੜ੍ਹੇ ਜਿਹੇ ਆਰਟੀਫਿਸ਼ਲ ਰੋਜ਼ ਪਾਏ ਆ, ਤੁਸੀਂ फ्रैश भी पा सकते हो। और तुसी ਇਹਦੇ ਵਿੱਚ ਜਿੱਦਾਂ ਹੁਣ ਮੇਰੇ ਕੋਲ ਲਾਈਟਸ ਨੇ ਮਲਟੀ ਕਲਰਸ, ਇਹ ਕਲਰਸ ਬਦਲਦੀਆਂ, ਇਹ ਵਾਟਰਪ੍ਰੂਫ ਨੇ ਹੁੰਦੀਆਂ, ਤੁਸੀਂ ਇੱਦਾਂ ਤਾਂ ਕੁਝ ਵੀ ਇਹਦੇ ਅੰਦਰ ਤਾਂ ਪਾ ਸਕਦੇ ਹੋ। ਨਾਈਸ ਲੱਗਦਾ ਇਹਦੇ ਅੰਦਰ ਕਿਤੇ ਕਿਤੇ, ਜਿੱਦਾਂ ਮੈਂ ਪਾਤਾ ਇਹਦੇ ਵਿੱਚ ਤੇ ਦੇਖੋ ਕਲਰਸ ਚੇਂਜ ਹੋ ਰਿਹਾ, ਜਦੋਂ ਡਾਰਕ ਹੁੰਦਾ ਹੋਰ ਵਧੀਆ ਲੱਗਦਾ। ਆਪਣੇ ਕੈਂਡਲਸ ਆਪਾਂ ਕੈਂਡਲ ਸਟੈਂਡ ਜਿਹੜੇ ਬਣਾਏ ਸੀਗੇ, ਇੱਦਾਂ ਤੁਸੀਂ ਬੋਟਲਸ 'ਚ ਜੇਕਰ ਤੁਹਾਡੇ ਕੋਲ ਕੋਈ ਅਨਯੂਜੂਅਲ ਜਿਹੀਆਂ ਬੋਟਲਸ ਹੈਗੀਆਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ, ਉਹਦੇ 'ਚ ਫੈਰੀ ਲਾਈਟਸ ਪਾ ਸਕਦੇ ਹੋ। ਤੇ ਦੂਜੀ ਸੈਟਿੰਗ ਮੈਂ ਦਿਖਾਉਂਦਾ, ਤੁਸੀਂ ਕਰ ਸਕਦੇ ਹੋ ਇੱਦਾਂ ਹੀ। ਆਹ ਦੇਖੋ, ਜਿੱਦਾਂ ਹੁਣ ਇਹ 'ਚ ਵੀ ਮੈਂ ਪਾਣੀ ਭਰਿਆ ਹੈ, ਤੇ ਪਾਣੀ ਭਰ ਕੇ ਉਹਦੇ ਵਿੱਚ ਮੈਂ ਪੰਪ ਲਗਾਇਆ, ਜਿਹੜਾ ਪੰਪ ਹੈ ਸਮੋਕ ਕ੍ਰੀਏਟ ਕਰਦਾ ਪਾਣੀ ਦੇ ਨਾਲ, ਤੇ ਵੈਰੀ ਨਾਈਸ ਲੱਗਦਾ ਇਹ ਵੀ। ਤੁਸੀਂ ਇੱਦਾਂ ਵੀ ਕੋਈ ਅਰੇਂਜਮੈਂਟ ਕਰ ਸਕਦੇ ਹੋ। ਨਾਈਸ, ਦੇਖੋ ਇਹ 'ਚ ਇੱਦਾਂ ਸਮੋਕਸ ਬਣਦੀਆਂ, ਬਹੁਤ ਅੱਛਾ ਲੱਗਦਾ। ਥੈਂਕ ਯੂ ਵੈਰੀ ਮਚ ਵਨਸ ਅਗੇਨ ਵੀਡੀਓ ਦੇਖਣ ਦਾ, ਤੇ ਸ਼ੇਅਰ ਔਰ ਕਮੈਂਟਸ ਲਾਈਕ ਕਰਨਾ ਨਹੀਂ ਭੁੱਲਣਾ। अगर तुसी मेरे चैनल को सबसक्राइब नहीं किया तो प्लीज़ जरूर सबसक्राइब करो। थैंक यू वेरी मच, मिलते हैं बहुत जल्दी नवी वीडियो के नाल। थैंक यू वेरी मच।